ਗੰਦਮ ਦੀ ਕਟਾਈ ਤੋਂ ਫੌਰੀ ਬਾਅਦ ਅਗਰ ਤੁਹਾਡਾ ਵੀ ਇਰਾਦਾ ਬਣ ਗਿਆ ਨਾ ਅਨਮੋਲ ਤਿਲ ਕਾਸ਼ ਕਰਨ ਦਾ, ਫਿਰ ਤੁਹਾਨੂੰ ਇੱਕ ਅਹਤਿਆਤ ਕਰਨੀ ਪਵੇਗੀ। ਅਹਤਿਆਤ ਕੀ ਹੈ? ਫਾਰ ਐਗਜ਼ਾਮਪਲ ਤੁਸੀਂ ਅਗਰ ਤੁਸੀਂ ਇਰਾਦਾ ਬਣਾ ਲਿਆ ਕਿ ਅਸੀਂ 50 ਏਕੜ ਅਨਮੋਲ ਤਿਲ ਕਾਸ਼ ਕਰਨਾ ਹੈ, ਫਿਰ ਹਰਗਿਜ਼ ਤੁਸੀਂ 50 ਏਕੜ ਅਨਮੋਲ ਤਿਲ ਕਾਸ਼ ਨਹੀਂ ਕਰਨਾ। ਤੁਸੀਂ 50 ਏਕੜ ਦੇ ਵਿੱਚੋਂ 20 ਏਕੜ ਅਨਮੋਲ ਤਿਲ ਕਾਸ਼ ਕਰਨਾ, 30 ਏਕੜ ਤੁਸੀਂ ਆਪਣੀ ਅਜ਼ਮੂਦਾ ਔਰ ਜਿਹੜੀ ਪਹਿਲੇ ਤੁਹਾਨੂੰ ਜਿਸ ਦੇ ਉੱਤੇ ਪੂਰੀ ਮਹਾਰਤ ਹੈ ਤੁਸੀਂ ਉਹ ਵੈਰਾਈਟੀਆਂ ਕਾਸ਼ ਕਰਨੀ ਨੇ। ਇਸ ਤਰ੍ਹਾਂ ਤੁਸੀਂ 50 ਏਕੜ ਮੁਕੰਮਲ ਕਰਨਾ ਹੈ। ਔਰ ਜਿਹੜੇ 20 ਏਕੜ ਤੁਸੀਂ ਅਨਮੋਲ ਤਿਲ ਕਾਸ਼ ਕਰਨੀ ਹੈ ਉਸ ਮਾਮਲੇ 'ਚ ਪੂਰੀ ਅਗਰ ਟ੍ਰੇਨਿੰਗ ਚਾਹੀਦੀ ਹੈ, ਫਿਰ ਸਾਡੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਔਰ ਸਬਸਕ੍ਰਾਈਬ ਲਾਜ਼ਮੀ ਕਰੋ। ਅਗਰ ਸਬਸਕ੍ਰਾਈਬ ਕਰੋਗੇ ਤੁਹਾਨੂੰ ਇਸ ਤੋਂ ਬਾਅਦ ਬਹੁਤ ਜਲਦ ਨੋਟੀਫਿਕੇਸ਼ਨ ਮਿਲ ਜਾਏਗਾ, ਜਿਸ ਦੇ ਵਿੱਚ ਅਸੀਂ ਪੂਰੀ ਅਨਮੋਲ ਤਿਲ ਦੀ ਕਾਸ਼ ਤੋਂ ਲੈ ਕੇ ਹਾਰਵੈਸਟਿੰਗ ਤੱਕ ਦੀ ਇਨਸ਼ਾਅੱਲਾ ਵੀਡੀਓ ਦੇ ਰਹਾਂਗੇ। ਉਹ ਅਗਰ ਪੂਰੀ ਤੁਸੀਂ ਵਾਚ ਕਰ ਲੋਗੇ ਇਨਸ਼ਾਅੱਲਾ ਅਨਮੋਲ ਤਿਲ ਦੇ ਮਾਮਲੇ 'ਚ ਤੁਹਾਨੂੰ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਆਵੇਗੀ, ਭਰਪੂਰ ਅਨਮੋਲ ਤਿਲ ਦੀ ਪੈਦਾਵਾਰ ਆਵੇਗੀ।